ഒരു ഒപ്റ്റിക്കൽ ഇൻകം പ്രതിനിധി എന്നാണ് ഇതിനെ രൂപപതിയുള്ള രൂപപതി ആകാരയുടെ ഒപ്റ്റിക്കൽ ഇതാ പ്രഭാജീവൻ പ്രകടനം ശരി ജെ സൗഭാജീവൻ ലേഖന സുഖാളാ ജീവൻ ലേഖന ചാൽ മേരെ നാൾ മേരെ കോട്ടെ ദേ ആ ਉਸੇ ਦਿਨ ਮੈਂ ਸੁੰਦਰ ਖਾਣਾ ਵੀ ਕਹਿ ਰਹੀ ਹਾਂ ਪਰ ਟਾਈਮ ਦੇ ਨਾਲ ਜਾਣਾ ਨਹੀਂ ਕਿਉਂਕਿ ਮਾਤਮਾ ਕੋ ਦੁੱਧ ਆ ਜਿਹੜਾ ਦੁੱਧ ਔਖਾ ਹੋਵੇਗਾ ਰਾਜ ਹੋਵੇ ਤੇਰੇ ਨਾਲ ਕਹਿੰਦਾ ਕਹਿੰਦਾ ਉਹ ਤਾਂ ਹੋਵੇਗਾ ਰਾਜ ਜੇ ਮੈਂ ਉਪਦੇਸ਼ਾ ਤੋਂ ਉੱਠ ਕੇ ਜਾਂ ਚਲੇ ਗਈ ਉਹ ਕਿਤੇ 10-15 ਸਾਲਾਂ ਬਾਅਦ ਘੁੰਮ ਘੁਮਾ ਕੇ ਸੁਣੇ ਨੇ ਉਹਦਾ ਚੱਕਰ ਪਾਇਆ ਮੁੜ ਕੇ ਫੇਰ ਉਹ ਸੀ ਜਿਹੜਾ ਉਹ ਉੱਥੇ ਆ ਉੱਥੇ ਹੀ ਉਹ ਮੇਜ਼ਬਾ ਰੂਪਵਤੀ ਨਾਂ ਦੀ ਨੱਚਣਾ ਸੀ ਜਿਹੜੀ ਉੱਥੇ ਹੀ ਬੈਠੀ ਪਰ ਹੁਣ ਹਾਲਤ ਹੋਰ ਸੀ ਪਹਿਲਾਂ ਤਾਂ ਜਵਾਨੀ ਦੇ ਜੋਗ ਦੇ ਵਿੱਚ ਮਾਇਆ ਚ ਭੁੱਲੀ ਹੋਈ ਰੱਬ ਨੂੰ ਪਰਮੇਸ਼ੁਰ ਨੂੰ ਭੁੱਲੀ ਹੋਈ ਰੱਬ ਦੇ ਪਿਆਰਿਆਂ ਨੂੰ ਕਹਿਣ ਲੱਗੀ ਤੂੰ ਮੇਰੀ ਕੋਠੀ ਆ ਹੀ ਨਹੀਂ ਸਕਦਾ ਤੂੰ ਮੇਰੀ ਕਮੇਟੀ ਤੇਰਾ ਗੁਰੂ ਹੈ ਜਿਹੜਾ ਪੀਰ ਹੈ ਜਿਹੜਾ ਉਹ ਤੈਨੂੰ ਰਾਜ ਹੋ ਗਿਆ ਤੇਰੇ ਨਾਲ ਪਰ ਹੁਣ ਹਾਲਤ ਇਹੋ ਜਿਹੀ ਬਣ ਗਈ ਉਹਨੂੰ ਰੋਗ ਲੱਗ ਗਏ ਰੋਗ ਇਹੋ ਜਿਹੇ ਲੱਗ ਗਏ ਜਿਹੜੇ ਮੁੱਕੇ ਨਹੀਂ ਸੀ ਸਕਦੇ ਇੰਨੇ ਭਿਆਨ ਚ ਰੋਗ ਲੱਗੇ ਹੁਣ ਇਕੱਲੀ ਬੈਠੀ ਰੁਕੀ ਜਿੱਥੇ ਪਿਛੂ ਪਿਆ ਸੀ ਉਸੇ ਥਾਂ ਦੇ ਉੱਤੇ ਇਕੱਲੀ ਬੈਠੀ ਰੁਕੀ ਚੀਕਾਂ ਮਾਰਦੀ ਕੋਈ ਸੁਣਵਾਲ ਪੈਸੇ ਮੁੰਦੇ ਜਿਹੜੇ ਸੁੱਖਾਂ ਦੇ ਮਿੱਤਰ ਹੁੰਦੇ ਨੇ ਸਭ ਸਭ ਛੱਡ ਕੇ ਜਦੋਂ ਸੁੱਖ ਹੁੰਦੇ ਨੇ ਨਾ ਉਦੋਂ ਤਾਂ ਸਾਡੇ ਕੋਲ ਹੁੰਦੇ ਨੇ ਸੁੱਖ ਮੈਂ ਆਉਣਾ ਬਹੁਤ ਮਿਲ ਬੈਠ ਰਹਿਤ ਤੇ ਹੁਣ ਕੁਛ ਕੀ ਹੈ ਮਿੱਤ ਪਰੀ ਜਦੋਂ ਮਿੱਤ ਪੈ ਜਾਂਦੀ ਹੈ ਮੈਂ ਸਾਰੇ ਸਾਥ ਛੱਡ ਦਿੰਦੇ ਨੇ ਉਹਨਾਂ ਕੋਲ ਕੀ ਲੈਣਾ ਸੋ ਉੱਥੇ ਉਹ ਬੈਠੀ ਬੋਲੇ ਚੀਕਾਂ ਸੁਣੀਆਂ ਬੈਠੇ ਉਹ ਬੋਲਦੇ ਕਹਿੰਦਾ ਰੂਪ ਦੀ ਕੀ ਗੱਲ ਹੋਈ ਕਹਿੰਦੀ ਕਹਿੰਦੀ ਰੋਗ ਲੱਗ ਗਿਆ ਮੈਨੂੰ ਜਿਹੜੀਆਂ ਬੁੱਢੀਆਂ ਦਾ ਪਤਾ ਹੈ ਜਿਹਨਾਂ ਨਾਲ ਮੇਰਾ ਰੋਗ ਦੂਰ ਹੋਣਾ ਮੈਂ ਗਈਆਂ ਬੁੱਢੀਆਂ ਲੈ ਕੇ ਤੇਰੀ ਸੇਵਾ ਕਰਨਾ ਦੂਜੇ ਮੈਨੂੰ ਬੁੱਧ ਜੀ ਦੇ ਮੰਤਰ ਯਾਦ ਹਨ ਜਿਹੜੇ ਮਨ ਨੂੰ ਕੱਢ ਦਿੰਦੇ ਨੇ ਮਨ ਨੂੰ ਰੋਲ ਬਣਾਉਂਦੇ ਨੇ ਮਨ ਨੂੰ ਤਕੜਾ ਬਣਾਉਂਦੇ ਨੇ ਤੇਰੇ ਕੋਲ ਬੈਠ ਕੇ ਮੈਂ ਉਹ ਮੰਤਰ ਪੜ੍ਹਿਆ ਕਰੂੰਗਾ ਉਹਦੇ ਨਾਲ ਤੇਰਾ ਮਨ ਠੀਕ ਠੀਕ ਹੋਊ ਤੇਰਾ ਸਰੀਰ ਠੀਕ ਹੋਊ ਉਹਨਾਂ ਦੇ ਤੱਕ ਮੈਂ ਤੇਰੇ ਕੋਲ ਰਹੂੰਗੀ ਨਾ ਤੇਰੇ ਤੁੱਤਾਂ ਦਾ ਇਹਦੇ ਨਾਲ ਬੁੱਧ ਜੀ ਨਾਲ ਪਰਮੇਸ਼ਰ ਹੈ ਜਿਹੜਾ ਜਿੱਥੇ ਕੀਰਤਨ ਹੋਵੇ ਤੇ ਜਿੱਥੇ ਸਤ ਸੰਗਤ ਹੋਵੇ ਉੱਥੇ ਪਰਮੇਸ਼ਰ ਦਾ ਵਾਸ ਹੈ ਜਿਹੜਾ ਚੱਲ ਕੇ ਆ ਗਿਆ ਤੇ ਜਿਸ ਸ਼ੌਕ ਦੇ ਨਾਲ ਚਾਹ ਦੇ ਨਾਲ ਲੱਗਿਆ ਗਿਆ ਉਹਦਾ ਉਦਾਰ ਸਦਾ ਹੀ ਉਹਦਾ ਕਲਿਆਣ ਹੋਵੇਗਾ ਸੋ ਇਹ ਸਤ ਸੰਗਤ ਦੀ ਮਹਾਨਤਾ ਹੈ ਜਿਹੜੀ ਦੁਨੀਆਂ ਦੇ ਤਮਾਮ ਧਰਮ ਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਤਸ਼ਾਹ ਜੀ ਦਾ ਨਾਮ ਪ੍ਰਾਰੰਭ ਹੋਣ ਲੱਗਿਆ ਹੈ ਉਹਦੇ ਅਨੁਸਾਰ ਉਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲੰਗਰ ਦੀ ਮਰਿਆਦਾ ਹੈ ਜਿਹੜੀ ਉਹ ਤਕੜੀ ਕੀਤੀ ਜੋ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਾਰੰਭ ਕੀਤੀ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਪਾਤਸ਼ਾਹ ਸੱਚ ਦੇ ਉੱਤੇ ਪਹਿਰਾ ਦਿੰਦੇ ਹੋਏ ਔਰੰਗਜ਼ੇਬ ਦੇ ਮੱਥੇ ਆਪਣਾ ਸਰੀਰ ਦਾ ਚੋਲਾ ਹੈ ਮੱਥੇ ਮਾਰ ਕੇ ਸੰਸਾਰ ਤੇ ਆ ਗਏ ਅਤੇ ਸਤਿਗੁਰੂ ਜੀ ਨੇ ਸਾਰਿਆਂ ਨੂੰ ਰੋਣਾ ਧੋਣਾ ਬਾਂਧਿਆ ਅਤੇ ਲੰਗਰ ਹੈ ਜਿਹੜਾ ਐਡਾ ਮਹਾਨ ਲੰਗਰ ਕੀਤਾ ਜਿਸ ਲੰਗਰ ਦੇ ਵਿੱਚ ਸੰਸਾਰ ਦੇ ਵਿੱਚੋਂ ਵੱਡੇ ਵੱਡੇ ਸਾਧੂ ਆਏ ਵੱਡੇ ਵੱਡੇ ਯੋਗੀ ਆਏ ਮਸੰਦ ਆਏ
ਸਾਰਿਆਂ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਸਾਰਿਆਂ ਨੇ ਸਤਿਗੁਰੂ ਤੋਂ ਅਸੀਸਾਂ ਲਈਆਂ। 10-11 ਸਾਲ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਮਰ ਤੇ ਇਸ ਤੋਂ ਉਪਰੰਤ ਬਾਬਾ ਬੁੱਢਾ ਜੀ ਦੀ ਬੰਸ ਦੇ ਜਿਹੜੇ ਬਾਬਾ ਗੁਰਦਿੱਤਾ ਜੀ ਸਨ, ਉਹ ਗੁਰੂ ਨਾਨਕ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਗਏ ਸਨ ਦਿੱਲੀ ਦੇ ਵਿੱਚ। ਪਰ ਸਤਿਗੁਰੂ ਨੇ ਉਹਨਾਂ ਨੂੰ ਹੁਕਮ ਕਰ ਦਿੱਤਾ ਵੀ ਤੁਸੀਂ ਵਾਪਸ ਸ਼ਹੀਦੀ ਦਾ ਇਕੱਲਾ ਇਕੱਲਾ ਜਿਹੜਾ ਘਟਨਾ ਸੀ ਉਹ ਸਾਰੀ ਸੰਸਾਰ ਦੇ ਵਿੱਚ ਬਾਹਰ ਆਉਣੀ ਸੀ, ਉਹ ਦੱਸੀ ਤੇ ਜਿੱਥੇ ਮਜਰੂ ਦਾ ਟਿੱਲਾ ਹੈ ਇਸ ਜਗ੍ਹਾ ਦੇ ਉੱਤੇ ਬਾਬਾ ਗੁਰਦਿੱਤਾ ਜੀ ਆਏ ਨੇ। ਇੱਥੇ ਭਾਈ ਸੰਤੋਖ ਸਿੰਘ ਜੀ ਮਹਾਂਕਵੀ ਸੰਤੋਖ ਸਿੰਘ ਜੀ ਵਿਖੇ ਜਿਨ੍ਹਾਂ ਦਾ ਇਤਿਹਾਸ ਆਪਾਂ ਪੜ੍ਹਦੇ ਹਾਂ ਚਾਹਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਬਾਬਾ ਬੁੱਢਾ ਸਾਹਿਬ ਜਦੋਂ ਗੁਰੂ ਅਰਜਨ ਸਾਹਿਬ ਜੀ ਨਾਲ ਗਵਾਲੀਅਰ ਆਏ ਹਨ ਤਾਂ ਮੁੜਦੇ ਹੋਏ ਇਸ ਜਗ੍ਹਾ ਦੇ ਉੱਤੇ ਠਹਿਰੇ। ਉੱਥੇ ਬਾਬਾ ਗੁਰਦਿੱਤਾ ਜੀ ਬੈਠੇ ਨੇ ਤੇ ਬੈਠ ਕੇ ਅੱਖਾਂ ਮੀਚੀਆਂ ਤੇ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਦੇ ਹੋਏ ਉਹਨਾਂ ਨੂੰ ਮਹਿਸੂਸ ਕੀਤਾ ਵੀ ਇੱਥੇ ਸਾਡੇ ਵੱਡੇ ਬਜ਼ੁਰਗ ਰਹੇ ਹਨ ਤੇ ਯਾਦ ਕਰਦੇ ਕਰਦੇ ਉੱਥੇ ਹੀ ਉਹਨਾਂ ਨੇ ਸਰੀਰ ਛੱਡ ਦਿੱਤਾ। ਦੇਖੋ ਮਹਾਂਪੁਰਖ ਦੀ ਅਵਸਥਾ ਹੈ, ਗਾਹਾਂ ਜੀਵਨ ਨੂੰ ਜੀਣਾ ਕੀਤਾ, ਉੱਥੇ ਸਰੀਰ ਛੱਡ ਦਿੱਤਾ ਤੇ ਉੱਥੇ ਸਰੀਰ ਨੇ ਉਹਨਾਂ ਦੇ ਸੰਸਕਾਰ ਕਰ ਦਿੱਤਾ। ਤੇ ਭਾਈ ਵੀਰ ਸਿੰਘ ਦੀ ਖੋਜ ਹੈ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ, ਤੇ ਉਹ ਸਥਾਨ ਹਜੇ ਗੁਪਤ ਹੈ, ਉਹਦੇ ਪ੍ਰਭੂ ਦਾ ਪ੍ਰਗਟ ਪਤਾ ਲੱਗਿਆ ਵੀ ਕਿੱਥੇ ਹੈ ਉਹ। ਪਰ ਉਹ ਦੱਸਦੇ ਨੇ ਭਾਈ ਸਾਹਿਬ ਜੀ ਕਿ ਉਹ ਮਜ਼ਬੂਤ ਕਿਲੇ ਦੇ ਨੇੜੇ ਤੇੜੇ ਜੀ ਤੇ ਇਹ ਖਬਰ ਰਮਦਾਸ ਪਹੁੰਚੀ। ਉੱਥੋਂ ਬਾਬਾ ਰਾਮ ਭੋਏ ਸਨ ਜਿਹੜੇ ਉਹਨਾਂ ਦੀ ਵੰਸ ਤੋਂ, ਉਹਨਾਂ ਦੀ ਉਮਰ 3 ਵਰਸ ਦੀ ਹੈ, 3-4 ਵਰਸ ਦੀ। ਉੱਥੇ ਪਤਾ ਚੱਲਾ, ਪਤਾ ਲੱਗ ਗਿਆ ਸਾਰਾ ਤੇ ਉਹ ਸਾਰਾ ਸਮਾਨ ਗੁਰਿਆਈ ਦਾ ਲੈ ਕੇ, ਤਿਲਕ ਦਾ ਲੈ ਕੇ, ਅੰਤਰੇ ਸਿੰਘਾਰੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨ ਉਹ ਸਾਰੇ ਦੇ ਸਾਰੇ ਲੈ ਕੇ ਪਰਿਵਾਰ ਸਮੇਤ ਉਹ ਰਮਦਾਸ ਤੋਂ ਆਨੰਦਪੁਰ ਸਾਹਿਬ ਨੂੰ ਰਵਾਨਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਿਆਈ ਦਾ ਤਿਲਕ ਹੈ ਜਿਹੜਾ ਉਹ ਦੇਖਣਾ ਹੈ ਤੇ ਤਿਲਕ ਬਾਬਾ ਬੁੱਢਾ ਜੀ ਦੀ ਵੰਸ ਨੂੰ ਇਹ ਮਾਨ ਪ੍ਰਾਪਤ ਹੋਇਆ ਸੀ। ਸੋ ਉਹਨਾਂ ਨੂੰ ਇਹ ਜਾਂਦਾ ਹੈ ਜਿੰਨਾ ਚਿਰ ਉਹ ਆ ਕੇ ਤਿਲਕ ਲਾਉਂਦੇ ਨਹੀਂ ਹੈ ਉਹਨਾਂ ਚਿਰ ਪ੍ਰਗਟ ਨਹੀਂ ਹੁੰਦੇ ਦੂਰ ਸੰਸਾਰ ਦੇ ਵਿੱਚ। ਸੋ ਉਹਨਾਂ ਦੇ ਹੱਥੀਂ ਇਹ ਤਿਲਕ ਲੱਗਣਾ ਸੀ, ਉਹ ਆ ਗਏ ਤੇ ਗੁਰੂ ਬਾਬਾ ਬੁੱਢਾ ਜੀ ਦੀ ਵੰਸ ਤੇ ਜਦੋਂ ਤਿਲਕ ਦਿੰਦੇ ਸਨ ਇੱਕ ਘੋੜਾ ਬਾਜ ਸੋਹਣੇ ਵਸਤਰ ਤੇ ਬਹੁਤ ਸਾਰਾ ਧਨ ਜਿਹੜਾ ਉਹ ਗੁਰੂ ਗੱਦੀ ਦੇ ਅੱਗੇ ਅਰਪਣ ਕਰਦੇ ਤੇ ਬਾਬਾ ਰਾਮਪੁਰ ਜੀ ਦੀ ਵੰਸ ਨੇ ਇਹ ਸਾਰਾ ਜਿਹੜਾ ਹੈ ਬਾਜ ਬਹੁਤ ਸੁੰਦਰ ਬਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਖਾਤਰ ਲੈ ਕੇ ਆਏ, ਵਸਤਰ ਸੁੰਦਰ ਗਰੀਬ ਮੁਹੀਮ ਲੈ ਕੇ ਆਏ, ਬਹੁਤ ਸੁੰਦਰ ਘੋੜੇ ਲੈ ਕੇ ਆਏ, ਬੇਅੰਤ ਮਾਇਆ ਹੀਰੇ ਜਵਾਹਰਾਤ ਜਿਹੜੇ ਹਨ ਕਲਗੀ ਹੈ ਜਿਹੜੀ ਉਹ ਲੈ ਕੇ ਆਏ ਤੇ ਉਹ ਲੈ ਕੇ ਹਾਜ਼ਰ ਹੋਣ ਲੱਗੇ ਤੇ ਤਖ਼ਤ ਹੈ ਜਿਹੜਾ ਉਹ ਖਾਸ ਕਰਕੇ ਮਾਮਾ ਕਿਰਪਾਲ ਚੰਦ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਿਸ਼ਤੇ ਵਿੱਚ ਮਾਮਾ ਜੀ ਲੱਗਦੇ ਸਨ, ਮਾਤਾ ਗੁਜਰੀ ਜੀ ਦੇ ਭਰਾ ਤੇ ਉਹਨਾਂ ਨੂੰ ਮਾਤਾ ਗੁਜਰੀ ਜੀ ਨੇ ਮਾਤਾ ਨਾਨਕੀ ਨੇ ਹੁਕਮ ਕੀਤਾ ਕਿ ਤਖ਼ਤ ਹੈ ਜਿਹੜਾ ਇਹ ਸੁੰਦਰ ਰਚਾ ਹੈ ਜਿੱਥੇ ਦਮਦਮਾ ਸਾਹਿਬ ਹੈ ਅਨੰਦਪੁਰ ਸਾਹਿਬ ਦੇ ਵਿੱਚ ਉੱਥੇ ਇਹ ਸੁੰਦਰ ਤਖ਼ਤ ਹੈ ਉਹਦੀ ਰਚਨਾ ਪ੍ਰਾਰੰਭ ਹੋ ਗਈ। ਬਹੁਤ ਸੁੰਦਰ ਤਖ਼ਤ ਹੈ ਜਿਹੜਾ ਉਹ ਬਣਾਇਆ ਗਿਆ, ਜਿੰਨਾ ਪੈਸਾ ਉਸ ਸਮੇਂ ਲੱਗਦਾ ਸੀ ਉਹ ਲਾ ਕੇ ਇੰਨਾ ਸੁੰਦਰ ਬਣਾਇਆ ਗਿਆ ਵੀ ਦੇਖ ਕੇ ਲੋਕ ਹੈਰਾਨ ਹੁੰਦੇ ਸਨ ਵੀ ਇੰਨਾ ਸੁੰਦਰ ਤਖ਼ਤ। ਜਿਹੜੇ ਦੁਨਿਆਵੀ ਤਖ਼ਤ ਨੇ ਸਾਹਿਬ ਇਹਨਾਂ ਤਖ਼ਤਾਂ ਦੇ ਉੱਤੇ ਵੀ ਬਹੁਤ ਪੈਸੇ ਖਰਚ ਹੁੰਦੇ ਨੇ, ਪਰ ਇਹ ਜਿਹੜੇ ਤਖ਼ਤ ਨੇ ਦੁਨਿਆਵੀ ਤਖ਼ਤ ਇਹ ਲੋਕਾਂ ਦਾ ਜਿਹੜੀ ਲਹੂ ਪਸੀਨੇ ਦੀ ਕਮਾਈ ਹੈ ਉਹ ਧੱਗੇ ਨਾਲ ਖੋਹ ਕੇ ਬਾਦਸ਼ਾਹ ਆਪਣੀ ਅਜਾਸ਼ੀ ਦੇ ਉੱਤੇ ਬਾਦਸ਼ਾਹ ਆਪਣੀ ਮਨਮਰਜ਼ੀ ਨਾਲ ਕਰਦੇ ਨੇ। ਜਿਹੜਾ ਇਹ ਪੀਕ ਆਫ ਥਰੋਨ ਕਹਿੰਦੇ ਜਿਹੜਾ ਦਿੱਲੀ ਦਾ ਤਖ਼ਤ ਸੀ ਇਹ ਬਣਾਇਆ ਸੀ ਬਾਦਸ਼ਾਹ ਜਹਾਂਗੀਰ ਤੋਂ ਪਹਿਲਾਂ, ਜਹਾਂਗੀਰ ਇਹਦੇ 'ਤੇ ਉਸ ਸਮੇਂ ਦਾ ਤਕਰੀਬਨ 4.5 ਅਰਬ ਰੁਪਈਆ ਲੱਗਿਆ। ਜਿਹੜੇ ਤਖ਼ਤ 'ਤੇ ਬਾਦਸ਼ਾਹ ਬਹਿੰਦਾ ਸੀ, ਬਾਦਸ਼ਾਹ ਉੱਚੇ ਤਖ਼ਤ 'ਤੇ ਜਾ ਕੇ ਬਹਿੰਦਾ ਸੀ, ਜਿੰਨੀ ਉਹਦੀ ਮਨਿਸਟਰੀ ਸੀ ਉਹ ਦੋਨਾਂ ਪਾਸੇ ਪੌੜੀਆਂ ਦੇ ਉੱਤੇ ਖੜ ਕੇ ਪੂਰੀਆਂ ਗੱਲਾਂ ਸੁਣਦੇ ਸੀ। ਇਸ ਤਰੀਕੇ ਨਾਲ ਤਖ਼ਤ ਬਣਾਇਆ ਸੀ, 4.5 ਅਰਬ ਰੁਪਈਆ ਪਹਿਲੇ ਸੀ ਜਹਾਂਗੀਰ ਦਾ ਬਣਾਇਆ ਗਿਆ। ਇੰਨਾ ਪੈਸਾ ਖਰਚਿਆ, ਇੰਨਾ ਪੈਸਾ ਖਰਚਿਆ 4.5 ਅਰਬ ਉਹਨਾਂ ਸੁਣਿਆ ਜਿਹਨਾਂ ਦੇ ਵਿੱਚ ਰੁਪਈਆ ਵੀ ਨਹੀਂ ਲੱਭਦਾ ਹੁੰਦਾ।
ਇੰਨਾ ਪੈਸਾ ਖਰਚਿਆ ਪਰ ਇਸ ਤਖਤ ਨੂੰ ਜਿਹੜਾ ਸੀ ਨਾਦਰ ਨਾਦਰ ਚੱਕ ਕੇ ਸਾਰਾ ਅਫਰੀਕਾ ਉਹ ਜਿਹੜਾ ਜਿਹਦੇ ਵਿੱਚ ਜੀਵੇ ਜਵਾਹਰ ਜੜੇ ਹੋਏ ਸੀ ਉਹ ਚੱਕ ਕੇ ਗਰੀ ਲੈ ਸ਼ਾਹਜਹਾਂ ਨੇ ਫਿਰ ਬਣਾਇਆ ਲੁੱਟਦਾ ਮਾਲ ਜਿਹੜਾ ਲੋਕਾਂ ਤੋਂ ਲੁੱਟਿਆ ਹੋਇਆ ਉਹ ਲੁੱਟਦੇ ਵਿੱਚ ਹੀ ਇਹ ਜਾਂਦਾ ਹੈ ਆਪਾਂ ਸਾਰੇ ਪੜ੍ਹਦੇ ਹਾਂ ਸਾਰੇ ਤੇ ਹਿੰਦੁਸਤਾਨ ਦੀ ਜਿਹੜੀ ਇੱਜ਼ਤ ਹੈ ਹਿੰਦੁਸਤਾਨ ਦਾ ਧਨ ਦੌਲਤ ਹੈ ਜਿਹੜਾ ਉਹਨੂੰ ਬਹਾਨੇ ਲੁੱਟੇ ਰਿਹਾ ਨੇ ਗਲੀ ਦੇ ਵਿੱਚ ਲੈ ਕੇ ਗਏ ਅਨੇਕਾਂ ਹਮਲੇ ਕਰ ਰਹੇ ਪਰ ਇੱਥੇ ਤੱਕ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੱਕ ਰਚਿਆ ਜਾ ਰਿਹਾ ਇਸ ਤਖਤ ਨੂੰ ਪਿਆਰ ਦੇ ਨਾਲ ਸਾਧ ਸੰਗਤ ਪਾਉਣਾ ਚਾਹੀਦਾ ਭਾਵੇਂ ਪੈਸਾ ਉਹਨਾਂ ਨਹੀਂ ਲਾਇਆ ਪਰ ਜਿਹੜਾ ਪਿਆਰ ਹੈ ਸ਼ਰਧਾ ਹੈ ਸਿਦਕ ਹੈ ਗੁਰੂਆਂ ਦੇ ਉੱਤੇ ਉਹਦਾ ਅਮਲ ਪੂਰੀ ਦੇਖੋ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਬਣਿਆ ਹੋਇਆ ਦੂਜੇ ਪਾਸੇ ਜਿਹੜਾ ਤਾਜ ਮਹਿਲ ਹੈ ਉਹ ਵੀ ਬਣਿਆ ਹੋਇਆ 22 ਸਾਲਾਂ ਦੇ ਵਿੱਚ 22,000 ਬੇਗਾਰੀ ਸਨ ਜਿਹੜੇ ਉਹ ਤਾਜ ਮਹਿਲ ਨੂੰ ਬਣਾਉਂਦੇ ਇਹਨਾਂ ਨੂੰ ਟੁੱਟੀ ਕੌਦੀ ਦੀ ਬਾਦਸ਼ਾਹ ਸ਼ਾਹ ਦੂਜੇ ਪਾਸੇ ਗੁਰੂ ਰਾਮਦਾਸ ਮਹਾਰਾਜ ਨੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਬਣਾਇਆ ਇੱਥੇ ਦੀ ਗਿਣਤੀ ਹੈ ਜਿਹੜੀ ਉਹ ਲੱਖਾਂ ਦੀ ਗਿਣਤੀ ਹੈ ਲੱਖਾਂ ਲੋਕ ਆ ਕੇ ਸੇਵਾ ਕਰਦੇ ਨੇ ਪਰ ਪਿਆਰ ਦੇ ਨਾਲ ਸੇਵਾ ਕਰਦੇ ਨੇ ਲੱਖਾਂ ਲੋਕ ਸੇਵਾ ਕਰਦੇ ਨੇ ਰਾਜੇ ਸੇਵਾ ਕਰਦੇ ਰਹੇ ਮਹਾਰਾਜੇ ਸੇਵਾ ਕਰਦੇ ਰਹੇ ਸਾਧ ਸੇਵਾ ਕਰਦੇ ਰਹੇ ਜਿਹੜੇ ਮੁਸਲਮਾਨ ਉਹ ਸੇਵਾ ਕਰਦੇ ਰਹੇ ਸਿੱਖ ਸੇਵਾ ਕਰਦੇ ਰਹੇ ਹਿੰਦੂ ਸੇਵਾ ਕਰਦੇ ਰਹੇ ਅਰਕਾਂ ਤੱਕ ਜਿਹਨਾਂ ਬੀਬੀਆਂ ਦੇ ਚੂੜੀਆਂ ਪਾਈਆਂ ਸੀ ਸੋਨਾ ਪਾਇਆ ਹੁੰਦਾ ਸੀ ਉਹ ਜਾ ਕੇ ਭਾਂਡਿਆਂ ਦੀ ਸੇਵਾ ਕਰਦੀਆਂ ਰਹੀਆਂ ਗਾਰ ਕਰਦੀਆਂ ਰਹੀਆਂ ਮਹਾਰਾਜਾ ਪਟਿਆਲਾ ਉਹ ਰੇਸ਼ਮੀ ਕੱਪੜੇ ਪਾ ਕੇ ਸਿਰ ਦੇ ਉੱਤੇ ਗਾਰ ਦਾ ਟੋਕਰਾ ਚੱਕ ਕੇ ਮਹਾਰਾਜਾ ਪਟਿਆਲਾ ਸੇਵਾ ਕਰਦਾ ਤੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਹੋ ਗਿਆ ਕਦੇ ਜਾ ਕੇ ਤੁਸੀਂ ਦੇਖੋ ਕਦੇ ਆਗਰਾ ਦੇ ਵਿੱਚ ਇਵੇਂ ਸੇਵਾ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ ਜਾ ਕੇ ਦੇਖੋ ਦੁਗਿਆਣਾ ਮੰਦਰ ਬਣਿਆ ਹੋਇਆ ਹੈ ਹਾਲਾਂਕਿ ਇਹਦਾ ਵਿਕਾਸਕ ਨਹੀਂ ਹੈ ਇਹ ਮਹਾਰਾਜ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਰੀਸ ਦੇ ਵਿੱਚ ਬਣਾਇਆ ਗਿਆ ਹੈ ਸੋ ਉਹਦੇ ਵਿੱਚ ਜਾ ਕੇ ਦੇਖੋ ਉਹਦੇ ਸਰੋਵਰ ਦਾ ਕੀ ਹਾਲ ਹੈ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਸਰੋਵਰ ਦਾ ਹਾਲ ਦੇਖੋ ਲੋਕ ਆਪਣੇ ਰੁਮਾਲਾਂ ਦੇ ਨਾਲ ਸਾਨੂੰ ਸਾਫ ਤੇ ਲੋਕ ਜਾ ਕੇ ਪਿਆਰ ਦੇ ਨਾਲ ਸੇਵਾ ਕਰਦੇ ਨੇ ਕਿਉਂ ਕਰਦੇ ਹਨ ਆਪਾਂ ਸਾਰਿਆਂ ਨੂੰ ਪਤਾ ਵੀ ਹਰਿਮੰਦਰ ਸਾਹਿਬ ਹੈ ਜਿਹੜਾ ਇਹ ਗੁਰੂ ਪਾਤਸ਼ਾਹ ਨੇ ਇਹਨੂੰ ਬੜਾ ਵੱਡਾ ਵਰ ਦਿੱਤਾ ਹੈ ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਬੋਲਣਾ ਦੇਖੋ ਕਿੰਨੀਆਂ ਵਿਚਿੱਤਰ ਗੱਲਾਂ ਮਹਾਰਾਜ ਨੇ ਬਾਣੀ ਕੀਤੀ ਨੇ ਆਪਾਂ ਪੜ੍ਹਦੇ ਹਾਂ ਬਾਣੀ ਦੇ ਵਿੱਚ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦਇਆ ਕਰਦੇ ਹਨ ਕਿ ਡਿੱਠੇ ਸਭੇ ਖਾਰ ਨਹੀਂ ਖੁਦ ਜੇ ਬਹੁਤ ਹੋਰ ਖੁਦਾ ਤੇ ਤਾਂ ਤੋਂ ਸੋ ਗਿਆ ਮੈਂ ਸਾਰੇ ਥਾਂ ਪਤਾਲ ਲੋਕ ਦੇ ਆਕਾਸ਼ ਲੋਕ ਦੇ ਧਰਤੀ ਦੇ ਸਾਰੇ ਦੇਖੇ ਨੇ ਗੁਰੂ ਰਾਮਦਾਸ ਮਹਾਰਾਜ ਨਹੀਂ ਦੁੱਧ ਜੇ ਰਿਹਾ ਤੇਰੇ ਵਰਗਾ ਇਹ ਹਰਿਮੰਦਰ ਸਾਹਿਬ ਕੋਈ ਕਿਉਂ ਨੀ ਕੋਈ ਬੰਦ ਹੋ ਪਰਮਗਦਾਰ ਦੇ ਤਾਂ ਤੋਂ ਸੋ ਗਿਆ ਤੂੰ ਗੁਰੂ ਰਾਮਦਾਸ ਮਹਾਰਾਜ ਦੇ ਹਿਰਦੇ ਵਿੱਚ ਵਸਿਆ ਤੈਨੂੰ ਬੰਨਣ ਵਾਲਾ ਗੁਰੂ ਰਾਮਦਾਸ ਮਹਾਰਾਜ ਹੈ ਪੁਰਖ ਵਧਾਤਾ ਵਾਹਿਗੁਰੂ ਹੈ ਗੁਰੂ ਰਾਮਦਾਸ ਮਹਾਰਾਜ ਦੇ ਹਿਰਦੇ ਵਿੱਚ ਵਰਤਿਆ ਤੇ ਉਹਦੇ ਹੁਕਮ ਅਨੁਸਾਰ ਹੀ ਦਰਬਾਰ ਸਾਹਿਬ ਦੀ ਬਣਤਰ ਬਣੀ ਜਿਹੜਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਕਿਉਂ ਸੋਹਣਾ ਲੱਗਦਾ ਕਿਉਂ ਅਸੀਂ ਇਹਦੀ ਵਿਧ ਬਣਾਈ ਹੋਈ ਹੈ ਕਿਉਂ ਕਿਉਂ ਸਾਡੇ ਕੀਰਤਨ ਦਾ ਕਿਉਂਕਿ ਪਰਮੇਸ਼ੁਰ ਨੂੰ ਭਾਉਂਦਾ ਹੀ ਹੈ ਪਰਮੇਸ਼ੁਰ ਦੇ ਹੁਕਮ ਦੇ ਅਨੁਸਾਰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਬਣਿਆ ਤਾਂ ਇਹ ਏਡਾ ਸੋਹਣਾ ਬਣਿਆ ਫਿਰ ਦੇਖੋ ਬਾਣੀ ਰਚੀ ਹੈ ਜਿਹੜੀਆਂ ਆਪਣੀਆਂ ਨੀਹਾਂ ਹਨ ਜਿਹੜੀਆਂ ਵਿਚਿੱਤਰ ਗੱਲਾਂ ਹਨ ਪੰਥ ਦੇ ਵਿੱਚ ਬਾਣੀ ਰਚੀ ਹੈ ਕਿ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਹਾਂ ਆਪ ਤੋਂ ਬੋਲਣਾ ਜਾਣਦਾ ਮੈਂ ਕਰਿਆ ਸਭ ਹੁਕਮਾਉ ਮੈਨੂੰ ਬੋਲਣਾ ਆਉਣਾ ਨਹੀਂ ਮੈਂ ਤਾਂ ਬੋਲਦਾ ਹੀ ਨਹੀਂ ਜੋ ਕੁਛ ਪਰਮੇਸ਼ਰ ਨੇ ਹੁਕਮ ਕੀਤਾ ਉਹਦੇ ਹੁਕਮ ਅਨੁਸਾਰ ਬਾਣੀ ਰਚੀ ਗਈ ਹੈ ਬਾਣੀ ਵੀ ਵਾਹਿਗੁਰੂ ਦੇ ਹੁਕਮ ਅਨੁਸਾਰ ਰਚ ਗਈ ਬਾਣੀ ਵੀ ਆਪ ਨਹੀਂ ਸਤਿਗੁਰਾਂ ਨੇ ਰਚੀ ਜਿਉਂ ਜਿਉਂ ਉਹਦਾ ਹੁਕਮ ਹੋਇਆ ਤੇਰੇ ਬੰਦੇ ਬਾਣੀ ਅੱਗੋਂ ਆਇਆ ਖਾਲਸਾ ਰਹਿਣ ਦੇ ਲਈ ਖਾਵਣਾ ਤਾਂ
ਦਰਸ਼ਨ ਕਰਨ ਲਈ ਸਾਧ ਸੰਗਤ ਤੇ ਤੇ ਸੰਗਤ ਨੂੰ ਅਗੋਰ ਬਣਾਉਣ ਦੇ ਲਈ ਜਿਹੋ ਜਿਹਾ ਪਰਮੇਸ਼ਰ ਅਗੋਰ ਹੈ ਫਿਰ ਨਾਰਾਇਣ ਫਿਰ ਗੁਰੂ ਫਿਰ ਸਾਚਾ ਵਿਚਾਰ ਵਾਹਿਗੁਰੂ ਅਗੋਰ ਵਾਹਿਗੁਰੂ ਦਾ ਸਰੂਪ ਗੁਰੂ ਅਗੋਰ ਵਾਹਿਗੁਰੂ ਦੇ ਮੁਖ ਤੋਂ ਗੁਰੂ ਦੇ ਮੁਖ ਤੋਂ ਉਚਾਰਨ ਹੋਈ ਬਾਣੀ ਅਗੋਰ ਸੋ ਇਹ ਅਗੋਰ ਚੀਜ਼ਾਂ ਹਨ ਜਿਹੜੀਆਂ ਗੋਲਦੀਆਂ ਜੀ ਕਦੇ ਜਿਹੜਾ ਗੁਰੂ ਦੇ ਕੋਲ ਚਲੇਗਾ ਉਹ ਵੀ ਅਗੋਰ ਹੋ ਜਾਂਦਾ ਗੁਰੂ ਦਾ ਸਥਾਨ ਸਤ ਸੰਗਤ ਜੀ ਦੇ ਜੁੱਤੀ ਦਰਬਾਰ ਸਾਹਿਬ ਦੇ ਵਿੱਚ ਇਹ ਅਡੋਲ ਵਸ ਗਈ ਉੱਥੇ ਚਲ ਗਿਆ ਅਡੋਲ ਹੋ ਜਾਂਦਾ ਹੈ ਉੱਥੇ ਅਡੋਲ ਬਾਣੀ ਦਾ ਕੀਰਤਨ ਹੁੰਦਾ ਅਟਲ ਬਾਣੀ ਦਾ ਕੀਰਤਨ ਹੁੰਦਾ ਬਾਣੀ ਜਿਹੜੀ ਹੈ ਇਹ ਵੀ ਵਾਹਿਗੁਰੂ ਦੀ ਜਾਣ ਹੁੰਦੀ ਹੁਣ ਜਿਹੜਾ ਖਾਲਸਾ ਹੈ ਕਵੀ ਦਾ ਸਮਰਾਜ ਕਹਿੰਦੇ ਹਨ ਦਸਮ ਦੇ ਵਿੱਚ ਸਭ ਲੋਕਾਂ ਦੇ ਵਿੱਚ ਕਿ ਪੜ੍ਹਦੇ ਹੋ ਖਾਲਸਾ ਪਰਮਾਤਮਾ ਦੀ ਜਿਹੜਾ ਖਾਲਸਾ ਪ੍ਰਗਟ ਹੋਇਆ ਇਹ ਪਰਮੇਸ਼ਰ ਨੇ ਮੌਲ ਵਿੱਚ ਆ ਕੇ ਪ੍ਰਗਟ ਕੀਤਾ ਖਾਲਸਾ ਵੀ ਵਾਹਿਗੁਰੂ ਦੇ ਹੁਕਮ ਅਨੁਸਾਰ ਪੈਦਾ ਹੋਇਆ ਬਾਣੀ ਵਾਹਿਗੁਰੂ ਦੇ ਹੁਕਮ ਅਨੁਸਾਰ ਪੈਦਾ ਹੋਇਆ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਾਹਿਗੁਰੂ ਦੇ ਹੁਕਮ ਅਨੁਸਾਰ ਪੈਦਾ ਹੋਇਆ ਤਿੰਨੇ ਚੀਜ਼ਾਂ ਵਾਹਿਗੁਰੂ ਨੇ ਆਪ ਹੀ ਪੈਦਾ ਕੀਤੀਆਂ ਸੋ ਜਿਹੜਾ ਸਾਧਕ ਖਾਲਸਾ ਬਣਦਾ ਵਾਹਿਗੁਰੂ ਦੀ ਕਿਰਪਾ ਦਾ ਪਾਤਰ ਬਣਦਾ ਜਿਹੜਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦਰਸ਼ਨ ਕਰਨ ਚਲੇ ਗਿਆ ਉਹ ਵੀ ਵਾਹਿਗੁਰੂ ਦੀ ਕਿਰਪਾ ਦਾ ਪਾਤਰ ਬਣਦਾ ਤੇ ਵੱਡੇ ਭਾਗਾਂ ਨਾਲ ਜਿਸ ਪ੍ਰਾਣੀ ਨੂੰ ਜਿਸ ਜੀਵ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਨ ਦਾ ਸੁਣਨ ਦਾ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ ਉਹਦੇ ਵੀ ਵੱਡੇ ਭਾਗ ਉਹ ਵੀ ਪਾਤਰ ਬਣਦਾ ਹੈ ਵਾਹਿਗੁਰੂ ਦੀ ਕਿਰਪਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹੋਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਤਖ਼ਤ ਤੇ ਬਿਰਾਜਮਾਨ ਹੋਣਾ ਹੈ ਤਾਂ ਬਾਬਾ ਬੁੱਢਾ ਜੀ ਦੀ ਬੰਸ ਨੇ ਜਿਹੜਾ ਧਨ ਹੈ ਦੌਲਤ ਹੈ ਉਹ ਇਕੱਠੀ ਕੀਤੀ ਤੇ ਸੰਗਤ ਵੱਲੋਂ ਤੇ ਅਨੰਦਪੁਰ ਸਾਹਿਬ ਬਾਬਾ ਰਾਮ ਗੋਇਲ ਜੀ ਜੋ ਜਨਮ ਤੋਂ ਹੀ ਬਹੁਤ ਉੱਚੀ ਅਵਸਥਾ ਵਾਲਾ ਸੀ ਜਨਮ ਤੋਂ ਹੀ ਪਰਮੇਸ਼ਵਰ ਦੇ ਪਿਆਰ ਸੀ ਉਹ ਪ੍ਰਵਾਸ ਸਮੇਤ ਹਾਜ਼ਰ ਹੋ ਗਏ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਹੁਕਮ ਹੋ ਗਿਆ ਮਾਤਾ ਨਾਨਕੀ ਵੱਲੋਂ ਤੇ ਤੁਸੀਂ ਤਖ਼ਤ ਹੈ ਜਿਹੜਾ ਬਹੁਤ ਸੁੰਦਰ ਰਚਨਾ ਹੈ ਉਹ ਤਖ਼ਤ ਸੁੰਦਰ ਪਿਆਰ ਦੇ ਨਾਲ ਦੂਰੋਂ ਦੂਰੋਂ ਵੀ ਸੰਤ ਪਹੁੰਚ ਗਏ ਦੂਰੋਂ ਦੂਰੋਂ ਸਾਧਾਂ ਦੀਆਂ ਜਮਾਤਾਂ ਪਹੁੰਚ ਗਈਆਂ ਦੂਰੋਂ ਦੂਰੋਂ ਆਕਾਸ਼ਾਂ ਤੋਂ ਉਤਰ ਕੇ ਪਹਾੜਾਂ ਤੋਂ ਉਤਰ ਕੇ ਬੜੇ ਬੜੇ ਯੋਗੀ ਰਾਜ ਸਨ ਜਿਹੜੇ ਉਹ ਪਹੁੰਚ ਗਏ ਦੇਖਣ ਦੇ ਲਈ ਯੋਗੀ ਸਨ ਜਿਹੜੇ ਇਹਨਾਂ ਦੇ ਕੋਲ ਵੱਡੀਆਂ ਵੱਡੀਆਂ ਕਰਾਮਾਤਾਂ ਗੁਰੂ ਰਾਮਦਾਸ ਮਹਾਰਾਜ ਵੇਲੇ ਵੀ ਇਹ ਆ ਕੇ ਤੱਕਦੇ ਰਹੇ ਗੁਰੂ ਰਾਮਦਾਸ ਮਹਾਰਾਜ ਤੇ ਗੁਰੂ ਨੌਵੇਂ ਵੇਲੇ ਵੀ ਆ ਕੇ ਤੱਕਦੇ ਰਹੇ ਦਸਵੇਂ ਵੇਲੇ ਵੀ ਆ ਕੇ ਰੋਹਤਾਸ ਪਿੰਡ ਹੈ ਹਰਿਆਣੇ ਦੇ ਵਿੱਚ ਉੱਥੇ ਇੱਕ ਵਾਰ ਯੋਗੀਆਂ ਦੀ ਜਮਾਤ ਆ ਗਈ ਤੇ ਯੋਗੀਆਂ ਦੀ ਜਮਾਤ ਪਰਖਣ ਖਾਤਰ ਆ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਗੱਦੀ ਤੇ ਬਿਰਾਜਮਾਨ ਨੇ ਇਹਨਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਬਾਰਾਂ ਕੁ ਘੱਟ ਵੱਧ ਹੈ ਇਸ ਪਰਖ ਦੇ ਲਈ ਆ ਕੇ ਬਹਿ ਗਏ ਜਿਹੜੇ ਯੋਗੀ ਨੇ ਇਹਨਾਂ ਦੇ ਅੰਦਰ ਇਹਦੀਆਂ ਸਦੀਆਂ ਦਾ ਬਲ ਹੁੰਦਾ ਹੈ ਮਹਾਰਾਜ ਦਾ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਬੋਲ ਹੈ ਇਹ ਗੁਪਤ ਪ੍ਰਗਟ ਸਭ ਜਾਣੀਆਂ ਜੇ ਮਨ ਰੱਖੈ ਠਾਏ ਸਾਰੀ ਧਰਤੀ ਨੂੰ ਉਪਦੇਸ਼ ਹੈ ਇਹ ਸਾਰੇ ਲੋਕਾਂ ਨੂੰ ਸੰਸਾਰ ਦੇ ਨੂੰ ਉਪਦੇਸ਼ ਹੈ ਜਿਹੜਾ ਗੁਪਤ ਵਾਹਿਗੁਰੂ ਹੈ ਉਹ ਪ੍ਰਗਟ ਹੋ ਜਾਂਦਾ ਜਿਹੜੀ ਪ੍ਰਗਟ ਕੀ ਸਾਹਮਣੇ ਉਹ ਦਿਸਣ ਲੱਗ ਜਾਂਦੀ ਇਹਦੀ ਅਸਲੀਅਤ ਕੀ ਹੈ ਜੇ ਮਨ ਰੱਖੈ ਠਾਏ ਜੇ ਮਨ ਨੂੰ ਟਿਕਾਣੇ ਰੱਖਣਾ ਆਵੇ ਨਾ ਵਾਹਿਗੁਰੂ ਦੇ ਚਰਨਾਂ ਵਿੱਚ ਮਨ ਦਾ ਟਿਕਾਣਾ ਕੀ ਹੈ ਗੁਰੂ ਦੇ ਚਰਨਾਂ ਵਿੱਚ ਜਿਸ ਨੇ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਲਿਆ ਉਹ ਟਿਕਾਣੇ ਤੇ ਆ ਗਿਆ ਉਹਨੂੰ ਗੁਪਤ ਵਾਹਿਗੁਰੂ ਦੇ ਦਰਸ਼ਨ ਤੇ ਸੰਸਾਰ ਜਿਹੜਾ ਪ੍ਰਗਟ ਨਹੀਂ ਹੈ ਇਹ ਸੰਸਾਰ ਹੈ ਇਹਦੀ ਅਸਲੀਅਤ ਪਤਾ ਲੱਗ ਜਾਵੇਗੀ ਵੀ ਇਹ ਅਸਲੀਅਤ ਦੇ ਵਿੱਚ ਵਾਹਿਗੁਰੂ ਤੋਂ ਬਿਨਾਂ ਹੈ ਹੀ ਕੁਛ ਇਹਦੀਆਂ ਸਾਹ ਦਾ ਸਾਹਮਣੇ ਆ ਜਾਵੇ ਸੋ ਯੋਗੀ ਸਨ ਜਿਹੜੇ ਉਹ ਮਹਾਰਾਜ ਦੇ ਦਰਬਾਰ ਦੇ ਵਿੱਚ ਆਏ ਤੇ ਆ ਕੇ ਯੋਗੀਆਂ ਨੇ ਦਾਇਨ ਲਾ ਕੇ ਬਹਿ ਗਏ ਸਾਨੂੰ ਪ੍ਰਸ਼ਾਦਾ ਛਕਾਓ ਪ੍ਰਸ਼ਾਦਾ ਛਕਣ ਲੱਗੇ ਜਦੋਂ ਸੰਗਤ ਵਰਤਾਉਣ ਲੱਗੀ ਤਾਂ ਯੋਗੀ ਨੇ ਵਾਰ ਵਾਰ ਕਹੀ ਜਾਂਦੇ ਨੇ ਸਾਨੂੰ ਹੋਰ ਪ੍ਰਸ਼ਾਦਾ ਪ੍ਰਸ਼ਾਦਾ ਖਾਣ ਪ੍ਰਸ਼ਾਦਾ ਛਕੀ ਜਾਣ ਤੇ ਇੰਨੀ ਭੁੱਖ ਵਧਾਰੀ ਪ੍ਰਸ਼ਾਦਾ ਜਿਹੜਾ ਲਾਂਗੜੀ ਸੀ ਲੰਗਰ ਵਾਲਾ ਸਿੰਘ ਉਹ ਹਜ਼ੂਰ ਦੇ ਚਰਨਾਂ ਵਿੱਚ ਜਾ ਰਹੇ ਦਸਮੇਸ਼ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਵੀ ਯੋਗੀਆਂ ਦੀ ਜਮਾਤ ਆਈ ਹੈ ਉਹ ਲੰਗਰ ਛਕਣ ਲੱਗੇ ਹੋਏ ਨੇ ਲੰਗਰ ਛਕਣ ਲੱਗੇ ਲੰਗਰ ਮਸਤ ਹੋਣ ਤੇ ਆ ਗਿਆ ਪ੍ਰਸ਼ਾਦਾ ਦੇਈ ਜਾਂਦਾ ਸੀ ਉਹ ਉਹਨਾਂ ਦੀ ਭੁੱਖ ਨਹੀਂ ਮੁੱਕਦੀ ਮਹਾਰਾਜ ਰਣਜੀਤ ਸਿੰਘ ਵੀ ਯੋਗੀ ਪਾਠ ਕਰਨ ਆਏ ਗੁਰੂ ਨਾਨਕ ਸਾਹਿਬ ਨੇ ਲੰਗਰ ਦੇਈ
ਫਰਕ ਕਰਨਾ ਆਇਆ ਨਹੀਂ ਹੈ ਕਿ ਜਿਹਦਾ ਲੰਗਰ ਚੱਲਦਾ ਹੈ ਇਹ ਉਨੀ ਤਾਕਤ ਵਾਲਾ ਹੈ ਤੇ ਉਦੋਂ ਘੱਟ ਵੱਧ ਹੈ। ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਆਵਾਜ਼ ਮਾਰੀ, ਦਇਆ ਸਿੰਘ ਹੱਥ ਜੋੜ ਕੇ ਗਲਤ ਪੱਲਾ ਪਾ ਕੇ ਮਹਾਰਾਜ ਦੇ ਚਰਨਾਂ ਕਰ ਗਿਆ ਜਾ ਕੇ। ਮਹਾਰਾਜ ਹੁਕਮ ਕਹਿੰਦੇ ਹੁਣ ਕਰ ਲੰਗਰ ਦੀ ਸੇਵਾ ਤੂੰ ਕਰਨ ਲੱਗ। ਕਹਿੰਦੇ ਜਦੋਂ ਪ੍ਰਸ਼ਾਦਾ ਦੇਣਾ ਨਾ ਯੋਗੀਆਂ ਨੂੰ, ਪ੍ਰਸ਼ਾਦਾ ਦੇਣ ਲੱਗੇ ਮੁੱਖੋਂ ਕਹਿੰਦੀ ਵਾਹਿਗੁਰੂ। ਤੇ ਜਦੋਂ ਭਾਈ ਦਇਆ ਸਿੰਘ ਜੀ ਨੇ ਲੰਗਰ ਵਾਲਾ ਦੇ ਫੜਿਆ ਬਾਲਦਾ ਫੜਿਆ ਤੇ ਜਦੋਂ ਬੰਦਾ ਲੰਗਰ ਦੇਈ ਕੜਛੀ ਪਾਇਆ ਕਰੇ, ਇੱਕ ਕੜਛੀ ਪਾਇਆ ਕਰੇ, ਕਹਿੰਦੇ ਕਹਿੰਦਾ ਵਾਹਿਗੁਰੂ। ਜਿੰਨੀ ਯੋਗੀਆਂ ਦੀ ਜਮਾਤ ਸੀ ਇੱਕ ਕੜਛੀ ਤੋਂ ਵੱਧ ਦਾਲ ਨਾ ਖਾ ਸਕੀ, ਇੱਕ ਪ੍ਰਸ਼ਾਦੇ ਤੋਂ ਵੱਧ ਹੋਰ ਪ੍ਰਸ਼ਾਦਾ। ਸਾਰੀ ਜਮਾਤ ਨੇ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ ਕਿ ਹੇ ਗੁਰੂ ਨਾਨਕ ਸਾਹਿਬ ਦਾ ਸਰੂਪ ਸਾਡੀ ਭੁੱਲ ਹੈ, ਅਸੀਂ ਹੰਕਾਰ ਦੇ ਵਿੱਚ ਆ ਕੇ ਪਰਖ ਖਾਤਰ ਆ ਬੈਠੇ, ਸਾਡੀ ਖਿਮਾ ਹੈ ਜੀ ਖਿਮਾ ਕਰ ਲੈਣੀ ਦਇਆ ਵਰਤਾਉਣੀ। ਸੋ ਜੋਗੀਆਂ ਦੀ ਜਮਾਤ ਮਹਾਰਾਜ ਦੇ ਚਰਨਾਂ ਵਿੱਚ ਆਈ, ਸਾਧੂਆਂ ਦੀਆਂ ਜਮਾਤਾਂ ਉਦਾਸੀਆਂ ਦੀਆਂ ਨਾਵਿਆਂ ਦੀਆਂ ਨਾਥਾਂ ਦੀਆਂ ਇਹਨਾਂ ਸਾਰੀਆਂ ਜਮਾਤਾਂ ਆਈਆਂ ਦੇਖਣ ਖਾਤਰ। ਜਿੰਨੇ ਜਿੰਨੇ ਵੀ ਬੰਦੇ ਬੰਦਗੀ ਕਰਦੇ ਨੇ ਸਾਧ ਸੰਗਤ ਮਹਾਰਾਜ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਪੜੋ, ਮਹਾਰਾਜ ਕਹਿੰਦੇ ਜਿਹੜੀ ਚੁਰਕੀ ਬਹੁਤ ਵੱਡੀ ਵਗਣ ਬਹੁਤ ਤਰੰਗ ਅਚਲ ਰੂਪ ਸੰਤਨ ਕੀਏ ਨਾਨਕ ਨਾਮ ਰਹਿ ਰਹੇ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਹੈ ਤੇ ਬਾਣੀ ਪੜ੍ਹਨ ਕਰਕੇ ਤਰੰਗਾਂ ਜਿਹੜੀਆਂ ਉਹਦੇ ਸਰੀਰ ਦੇ ਵਿੱਚੋਂ ਨਿਕਲਦੀਆਂ, ਬਾਹਰ ਜਿਹੜੇ ਮਹਾਂਪੁਰਖ ਬਾਣੀ ਪੜ੍ਹਨ ਵਾਲੇ ਉਹਨਾਂ ਦੀਆਂ ਤਰੰਗਾਂ ਉਹ ਸਰੀਰ ਕਰਦੇ। ਤੇ ਜਿਹਦਾ ਅਭਿਆਸ ਬਹੁਤਾ ਵੱਧ ਜਾਵੇ ਉਹਨੂੰ ਫਿਰ ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਨਹੀਂ ਹੁੰਦੇ ਜਿੱਥੇ ਬੰਦਗੀ ਕਰਦੇ ਨੇ। ਸਰੀਰਕ ਤੌਰ ਤੇ ਭਾਵੇਂ ਮਿਲਣ ਭਾਵੇਂ ਨਾ ਮਿਲਣ, ਪਰ ਬੰਦਗੀ ਵਾਲੇ ਨੂੰ ਹਰੇਕ ਮਹਾਂਪੁਰਖ ਦੇ ਦਰਸ਼ਨ ਹੁੰਦੇ। ਇੱਕ ਜੇ ਤੁਸੀਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀਆਂ ਜੇਲ੍ਹ ਚਿੱਠੀਆਂ ਪੜ੍ਹੋ ਨਾ, ਉਹਨਾਂ ਦੇ ਵਿੱਚ 30-31 ਦੀ ਇੱਕ ਅਜੀਬ ਘਟਨਾ ਆਉਂਦੀ। ਭਾਈ ਸਾਹਿਬ ਡੇਰਾ ਲੁਧਿਆਣੇ ਵਿੱਚ ਪਤਾ ਨਹੀਂ ਕਿਹੜੇ ਪਿੰਡ ਦੇ ਉੱਥੇ ਰਹਿਣਾ ਸੀ, ਪਾਠ ਤੋਂ ਬਾਅਦ ਲੰਮਾ ਸਮਾਂ ਬੈਠੇ ਪਾਠ ਕਰਨ ਤੋਂ ਬਾਅਦ ਬੈਠੇ, ਬਾਕੀ ਸਿੰਘ ਲੰਗਰ ਛਕਣ ਦੇ ਲਈ ਭਾਈ ਸਾਹਿਬ ਤੇਲ ਉੱਥੇ ਬੈਠੇ। ਤੇ ਦੋਵਾਂ ਤਿੰਨਾਂ ਘੰਟਿਆਂ ਬਾਅਦ ਤੇ ਸੰਗਤ ਦੇ ਸਿੰਘਾਂ ਨੇ ਅਰਦਾਸ ਕੀਤੀ, ਭਾਈ ਸਾਹਿਬ ਜੀ ਅੱਜ ਇੰਨਾ ਸਮਾਂ ਕਾਹਦੇ ਨਾਲ ਆਇਆ, ਰਹਿਣਾ ਦਾ ਪਾਠ ਹੋ ਗਿਆ, ਅਸੀਂ ਲੰਗਰ ਵੀ ਛੱਡ ਕੇ ਤੁਸੀਂ ਬੈਠੇ। ਭਾਈ ਸਾਹਿਬ ਕਹਿੰਦੇ ਬਸ ਮੌਜ ਦੇ ਵਿੱਚ ਸੀ, ਸਿੰਘ ਖੜੇ ਬਹਿ ਕੇ ਦੱਸੋ ਕਿਰਪਾ ਕਰੋ ਦੱਸੋ ਸਾਨੂੰ ਵੀ ਸਮਝ ਆ ਜਾਣਾ। ਜਦ ਨਾ ਹਟੇ ਸਿੰਘ ਤਾਂ ਭਾਈ ਸਾਹਿਬ ਕਹਿਣ ਲੱਗੇ ਇੱਕ ਗੁਰਮੁਖ ਪਿਆਰਾ ਤਾਂ ਗਿਆਨੀ ਸੀ ਦੇਹਰਾਦੂਨ ਦੇ ਵਿੱਚ, ਉਹ ਸਰੀਰ ਛੱਡ ਰਿਹਾ ਸੀ, ਉਹਦੇ ਖਾਤਰ ਅਰਦਾਸ। ਉਹ ਕਹਿੰਦੇ ਕੌਣ ਸੀ? ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਸੀ। ਕਹਿੰਦੇ ਉਹਨੂੰ ਤੁਸੀਂ ਕਦੇ ਮਿਲੇ ਨਹੀਂ, ਸਰੀਰਕ ਤੌਰ ਤੇ ਅਸੀਂ ਤੁਹਾਡੇ ਨਾਲ ਸਾਰੀ ਉਮਰ ਵਿਚਰਦੇ ਰਹੇ ਹਾਂ ਤੇ ਉਹਨੂੰ ਤਾਂ ਤੁਸੀਂ ਮਿਲੇ ਹੀ ਕਦੇ। ਕਹਿੰਦੇ ਭਾਜ ਸਰੀਰਕ ਤੌਰ ਤੇ ਨਹੀਂ ਮਿਲੇ ਪਰ ਆਤਮਕ ਤੌਰ ਤੇ ਰੋਜ਼ ਸਵੇਰ ਦਾ ਛੋਟਾ ਮਹਾਰਾਜ ਜੀ ਪਾਇਆ ਪੱਥੇ ਤੀਰ ਪਾਏ ਤਲਵਾਰਾਂ
ਉਹਨੇ ਚੱਕਰ ਹੱਥਾਂ ਵਿੱਚ ਉਹ ਸਜਾ ਕੇ ਬਾਹਰ ਚੱਕ ਦਿੱਤੇ ਜਾਣ ਦੇ ਲਈ ਤਿਆਰ ਹੋਏ ਮਾਤਾ ਨਾਨਕੀ ਜੀ ਦੇ ਕੋਲ ਤੇ ਮਾਤਾ ਨਾਨਕੀ ਜੀ ਦੀਆਂ ਉਸ ਵੇਲੇ ਅੱਖਾਂ ਵਿੱਚ ਹੋ ਗਈਆਂ ਤੇ ਉਹ ਅਰਦਾਸ ਦੇ ਵਿੱਚ ਮਾਤਾ ਨਾਨਕੀ ਜੀ ਦੇ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵਿੱਚ ਯਾਦ ਆਉਣ ਲੱਗੀ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜਦੋਂ ਕੀਰਤਪੁਰ ਸਾਹਿਬ ਦੇ ਵਿੱਚ ਸਰੀਰ ਛੱਡਿਆ ਨਾ ਤਾਂ ਉਸ ਵੇਲੇ ਮਾਤਾ ਨਾਨਕੀ ਜੀ ਨੇ ਅਰਦਾਸ ਕੀਤੀ ਵੀ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਮੈਂ ਜੀ ਨਹੀਂ ਸਕਦੀ ਮੈਨੂੰ ਵੀ ਸਰੀਰ ਛੱਡਣ ਦੇ ਲਈ ਹੁਕਮ ਕਰ ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਹਿਣ ਲੱਗੇ ਕਿ ਨਾਨਕੀ ਤੇਰੀ ਉਮਰ ਹਜੇ ਨਵੀਂ ਹੈ ਤੈਂ ਆਪਣੇ ਪੋਤਰੇ ਨੂੰ ਬਣਾ ਕੇ ਆਉਣਾ ਹੈ ਉਹ ਪੋਤਰਾ ਜਿਹਨੇ ਗੁਰੂ ਨਾਨਕ ਸਾਹਿਬ ਦਾ ਨਾਂ ਆਕਾਸ਼ਾਂ ਦੇ ਵਿੱਚ ਲੈ ਜਾਣਾ ਉਹ ਪੋਤਰਾ ਜਿਹੜਾ ਇਸ ਧਰਤੀ ਦੇ ਉੱਤੇ ਮਹਾਂਮਨੀ ਹੋਵੇਗਾ ਜਿਹਦੇ ਵਰਗਾ ਬਲ ਹੈ ਸੰਸਾਰ ਕਦੇ ਨਹੀਂ ਦੇਖੇ ਜਿਹਦੇ ਵਰਗਾ ਪ੍ਰਤਾਪ ਹੈ ਜਿਹੜਾ ਸੋਭਾ ਹੈ ਜਿਹੜੀ ਉਹ ਸੰਸਾਰ ਨੂੰ ਦੇਖ ਸਕੇ ਮਹਾਂਮਨੀ ਮਹਾਂਪ੍ਰਤਾਪੀ ਤੇ ਮਹਾਂਦਾਨੀ ਜਿਹਦੇ ਵਰਗਾ ਦਾਨ ਹੈ ਦਾਨੀ ਹੈ ਸੰਸਾਰ ਉਹ ਕਦੇ ਨਹੀਂ ਦੇਖ ਸਕੇ ਏਡਾ ਵੱਡਾ ਦਾਨ ਉਹਨਾਂ ਨੇ ਕਰਨਾ ਹੈ ਉਹ ਇਹ ਉਹਨਾਂ ਦੇ ਦਰਸ਼ਨ ਉਹਨੂੰ ਪੜਾ ਕੇ ਆਉਂਦੇ ਹੱਥ ਜੁੜ ਕੇ ਮਾਤਾ ਨਾਨਕੀ ਦੇ ਸ਼ੁਕਰ ਦੇ ਵਿੱਚ ਅਰਦਾਸ ਕਰਦੇ ਸੱਚ ਹੋ ਰਹੇ ਹਨ ਉਹ ਮੈਨੂੰ ਦੇਖਣ ਨੂੰ ਮਿਲ ਰਹੇ ਹਨ ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਘੋੜੇ ਤੇ ਘੋੜਾ ਲੈਂਦਾ ਗਿਆ ਘੋੜੇ ਤੇ ਹਜ਼ੂਰ ਸਵਾਰ ਹੋ ਕੇ ਮਹਿਲਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚੋਂ ਨਿਕਲ ਕੇ ਗਲੀਆਂ ਦੇ ਵਿੱਚ ਜਾਂਦਾ ਹੈ ਗਲੀਆਂ ਦੇ ਵਿੱਚ ਜਿਵੇਂ ਕਹਿੰਦੇ ਮਹਾਂਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਜਿਵੇਂ ਹੜ ਆ ਗਿਆ ਉਹਦਾ ਪਾਣੀ ਇੰਨੀ ਸੰਗਤ ਇਕੱਠੀ ਹੋਈ ਅਨੰਦਪੁਰ ਸਾਹਿਬ ਦੇ ਵਿੱਚ ਇੰਨੀ ਸੰਗਤ ਮਹਾਰਾਜੀ ਹੋ ਚੁੱਕੀ ਸੀ ਉਸ ਕਾਰਨ ਸਤਿਗੁਰੂ ਦੇ ਦਰਸ਼ਨ ਕਰ ਲਏ ਉਸ ਮਨ ਦੇ ਵਿੱਚ ਵੀ ਏਡਾ ਵੱਡਾ ਸਤਿਗੁਰੂ ਉਹ ਸਰੀਰ ਛੱਡ ਕੇ ਸਾਡੇ ਸਤਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਰਸ਼ਨ ਕਰਨ ਦੇ ਇਹ ਦੋ ਕਾਰਨ ਇਕੱਠੇ ਹੋ ਗਏ ਸਾਰੀ ਸੰਗਤ ਦੁਨੀਆਂ ਦੇ ਵਿੱਚ ਮਹਾਰਾਜ ਲੱਗਦੇ ਜਾਂਦੇ ਨੇ ਜਿੱਧਰ ਜਾਂਦੇ ਆ ਸੰਸਾਂ ਅੱਗੇ ਹੁੰਦੀਆਂ ਨੇ ਮਹਾਰਾਜ ਨੂੰ ਨਮਸਕਾਰ ਕਰਕੇ ਫਿਰ ਪਿੱਛੇ ਹੋ ਜਾਂਦੇ ਜਿਸ ਤਖਤ ਦੀ ਸੇਵਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿੰਨੀ ਸੰਗਤ ਹੈ ਸਾਰੇ ਕਹਿੰਦੇ ਨੇ ਇੱਕ ਪਹਿਰ ਪੂਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਦੇ ਰੂਪ ਵਿੱਚ ਉਦੋਂ ਸਨ ਤੇ ਉਦੋਂ ਜਾ ਕੇ ਬੈਠ ਕੇ ਸਾਰੀ ਸੰਗਤ ਨੂੰ ਮਹਾਰਾਜ ਨੇ ਨਿਹਾਲ ਕਹਿੰਦੇ ਕਹਿੰਦੇ ਜਿੰਨੀ ਜਿਹਦੇ ਜਿਹਦੇ ਉੱਤੇ ਨਜ਼ਰ ਪਈ ਜੋ ਜੋ ਵੀ ਇੱਛਾ ਲੈ ਕੇ ਆਇਆ ਸੀ ਉਹਨੂੰ ਸਾਰਿਆਂ ਦੀ ਇੱਛਾ ਤੇ ਦਿੱਲੀ ਦੀ ਸੰਗਤ ਸੀ ਜਿਹੜੀ ਉਹ ਤਖ਼ਤ ਦੇ ਕੋਲ ਬੈਠੀ ਦਿੱਲੀ ਵਾਲੇ ਸਿੰਘ ਗੁਰਜਾਰੇ ਸਨ ਜਿਹੜਾ ਲੱਕੀ ਸ਼ਾਹ ਗੁਰਜਾਰਾ ਉਹ ਵੀ ਕੋਲ ਸਿੰਘ ਨੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਦਾ ਉਹਨਾਂ ਦਾ ਮਹਾਰਾਜ ਪੁੱਛਣ ਲੱਗ ਗਏ ਗੁਰਜਾਰਿਆ ਤੂੰ ਸੁਣਾ ਕੀ ਹਾਲ ਹੈ ਕਿਉਂਕਿ ਭਾਈ ਜੈਤਾ ਭਾਈ ਲੱਕੀ ਸ਼ਾਹ ਭਾਈ ਪੂਰਾ ਇਹ ਸਿੱਖਾਂ ਦੀ ਉਹ ਮਹਾਰਾਜ ਨੇ ਬੜਾ ਮਾਰ ਦਿੱਤਾ ਬਹੁਤ ਮਾਰ ਦਿੱਤਾ ਜਿਹਨਾਂ ਨੇ ਜੁਰਦ ਲਿਖਾ ਜੁਰਦ ਦਿਖਾਈ ਭਾਈ ਜੈਤਾ ਜੀ ਸੀਸ ਲੈ ਕੇ ਆਏ ਭਾਈ ਪੂਰਾ ਜੀ ਨੇ ਸੇਵਾ ਕੀਤੀ ਲੱਕੀ ਸ਼ਾਹ ਗੁਰਜਾਰੇ ਨੇ ਸੇਵਾ ਕੀਤੀ ਤੇ ਇਹਨਾਂ ਨੂੰ ਮਾਰ ਸਤਿਗੁਰ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਬਹੁਤ ਬਖਸ਼ਿਸ਼ ਕੀਤੀ ਸੋ ਪੁੱਛਣ ਲੱਗੇ ਕਿ ਦਿੱਲੀ ਦੇ ਵਿੱਚ ਸੁਣਾ ਕੀ ਹਾਲ ਹੋਇਆ ਸਾਰਾ ਹਾਲ ਸੀ ਜਿਹੜਾ ਦਿੱਲੀ ਦੇ ਵਿੱਚ ਲੱਕੀ ਸ਼ਾਹ ਨੇ ਦੱਸਿਆ ਉਹ ਮਹਾਰਾਜ ਬਾਦਸ਼ਾਹ ਨੇ ਇੱਕ ਹੁਕਮ ਕਰ ਦਿੱਤਾ ਸੀ ਤੁਹਾਡਾ ਗੁਰੂ ਹੈ ਜਿਹੜਾ ਉਹਦੀ ਗੱਲ ਕਰੀ ਜੀ ਨੇ ਸੰਸਕਾਰ ਕਰਨ ਨੂੰ ਲੈ ਗਏ ਪਰ ਦਿੱਲੀ ਦੇ ਵਿੱਚ ਜਿੰਨੇ ਸਿੱਖ ਸਨ ਸਾਰੇ ਸਾਰੇ ਆਪਣੇ ਆਪਣੇ ਘਰਾਂ ਚ ਔਰ ਬਾਦਸ਼ਾਹ ਦੀ ਨਿਰਦੈਤਾ ਦਾ ਪਤਾ ਸੀ ਬਾਦਸ਼ਾਹ ਦੇ ਜੁਰਮ ਦਾ ਪਤਾ ਸੀ ਇਹ ਪਾਪੀ ਇਕੱਠੇ ਕਰ ਰਿਹਾ ਜਿਹੜਾ ਕੋਈ ਲੈ ਗਿਆ ਇਹਨੇ ਫਟਫਟ ਕੇ ਸਾਰਿਆਂ ਨੂੰ ਮਾਰ ਲਿਆ ਜੇ
ਜਿਹਨੇ ਆਪਣੇ ਆਪਣੇ ਧਰਮ ਦਾ ਸਨਮਾਨ ਕਰਨਾ ਜਿਹੜਾ ਸੀ ਸਾਨੂੰ ਤਾਂ ਖੁਸ਼ੀ ਉਹ ਹੀ ਸਾਡਾ ਗੁਰੂ ਦੀ ਨਹੀਂ ਬੇਅਦਬੀ ਕੀਤੀ ਹੈ ਉਹ ਸਾਨੂੰ ਤਾਂ ਖੁਸ਼ੀ ਮਹਾਰਾਜ Thank you.
ਵਾਹਿਗੁਰੂ ਜੀ ਕੀ ਫਤਿਹ।